ਤੁਹਾਡੇ ਨਾਲ ਹੁਣ ਮੈਂ ਜਿਹੜਾ ਹੈ ਕੁਝ ਵੀਡੀਓਜ਼ ਸ਼ੇਅਰ ਕਰਦਾ ਵਾਂ। ਇਹ ਹੈ ਨਾ ਜੀ ਸਾਊ ਕੇ ਪੱਤਣ ਵਾਲੀ ਸਾਈਡ ਤੇ, ਤੇ ਪਿੰਡਾਂ ਨੂੰ ਜਿਹੜਾ ਹੈ ਪਾਣੀ ਲੱਗ ਗਿਆ ਹੈ। ਲੋਕ ਜਿਹੜਾ ਹੈ ਆਪਣੇ ਜਿਹੜਾ ਸਮਾਨ ਵਗੈਰਾ ਲੈ ਕੇ ਤੇ ਮਹਿਫੂਜ਼ ਜਗ੍ਹਾ ਦੇ ਉੱਤੇ ਜਾ ਰਹੇ ਨੇ। ਇਹ ਵੇਖ ਸਕਦੇ ਜੇ ਕਿ ਨਾਲ ਹੀ ਪਿੰਡ ਹੈਗਾ ਤੇ ਪਾਣੀ ਜਿਹੜਾ ਹੈ ਕਿਸ ਤਰ੍ਹਾਂ ਤੇਜ਼ੀ ਨਾਲ ਜਿਹੜਾ ਹੈ ਚੱਲ ਰਿਹਾ, ਕਿਉਂਕਿ ਪਿੰਡਾਂ ਦੇ ਪਿੰਡ ਜਿਹੜਾ ਹੈ ਨੇ ਡੁੱਬ ਗਏ ਨੇ ਚਿਸ਼ਤੀਆਂ ਸ਼ਰੀਫ ਦੇ, ਔਰ ਜਿਹੜਾ ਹੈ ਸਾਊ ਕੇ ਜਮਲੇਰਾ ਕੱਚੀ ਪੱਕੀ ਤੇ ਇਸ ਸਾਈਡ ਤੇ ਆ ਜਾਈਏ ਜੀ ਹੈਡ ਇਸਲਾਮ। ਇਹਦੇ ਜਿਹੜੇ ਹੈ ਨੇ ਕਾਫੀ ਜਿਹੜੇ ਹੈ ਸਨ ਨਾਲ ਨਾਲ ਕਰੀਬੀ ਦਰਿਆ ਦੀ ਬੈਲਟ ਦੇ ਵਿੱਚ ਬੈਠੇ ਹੋਏ ਸਨ, ਉਹਨਾਂ ਦਾ ਜਿਹੜਾ ਹੈ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੁਝ ਲੋਕ ਜਿਹੜਾ ਹੈ ਨਕਲ ਮਕਾਨੀ ਕਰਕੇ ਤੇ ਆਪਣਾ ਜਾ ਰਹੇ ਨੇ। ਇਹ ਹੈ ਜੀ ਕੁਝ ਤਸਵੀਰਾਂ ਬਹਾਵਲਪੁਰ ਸ਼ਹਿਰ ਦੇ ਬਿਲਕੁਲ ਕਰੀਬ। ਇੱਥੇ ਵੀ ਜਿਹੜਾ ਹੈ ਪਾਣੀ ਹਜੇ ਮੁਕੰਮਲ ਨਹੀਂ ਪਹੁੰਚਿਆ, ਲੇਕਿਨ ਜ਼ਮੀਨ ਦਾ ਕਟਾਓ ਜਿਹੜਾ ਹੈ ਸ਼ੁਰੂ ਹੋਏ। ਇਹ ਤੁਸੀਂ ਵੇਖਦੇ ਜੇ ਕਿ ਇਹਦੇ ਵਿੱਚ ਮੱਕੀ ਵਾਹੀ ਹੋਈ ਸੀਗੀ ਤੇ ਦਰਿਆ ਦੀ ਕਟਾਓ ਦੇ ਵਿੱਚ ਜ਼ਮੀਨ ਆ ਗਈ ਹੈ। ਜ਼ਿਮੀਦਾਰ ਜਿਹੜਾ ਹੈ ਨੇ ਪਰੇਸ਼ਾਨ ਹੋ ਕੇ ਤੇ ਅੱਲਾਹ 'ਤੇ ਭਰੋਸਾ ਰੱਖ ਕੇ ਤੇ ਖੜ੍ਹੇ ਨੇ ਵਿਚਾਰੇ, ਕਿਉਂਕਿ ਦਰਿਆ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਬੇਵੱਸ ਨੇ ਇਸ ਟਾਈਮ ਇਨਸਾਨ, ਕਿਉਂਕਿ ਪਾਣੀ ਜਿਹੜਾ ਹੈ ਸਭ ਕੁਝ ਰੋੜ ਕੇ ਲੈ ਕੇ ਜਾ ਰਿਹਾ ਹੈਗਾ। ਇਸ ਜ਼ਮੀਨ ਦੇ ਉੱਤੇ ਮੱਕੀ ਜਿਹੜੀ ਹੈ ਬੀਜੀ ਹੋਈ ਸੀ, ਖੇਲਾਂ ਤੁਹਾਡੇ ਸਾਹਮਣੇ ਨੇ ਕੱਢੀਆਂ ਹੋਈਆਂ ਨੇ। ਤੁਹਾਨੂੰ ਪਤਾ ਹੈ ਕਿ ਜਿਸ ਟਾਈਮ ਮੱਕੀ ਦੀ ਬਿਜਾਈ ਹੁੰਦੀ ਹੈ 35 ਤੋਂ 40 ਹਜ਼ਾਰ ਫੀ ਕਿੱਲੇ ਦਾ ਜਿਹੜਾ ਹੈ ਖਰਚ ਆ ਜਾਂਦਾ ਹੈ ਸਿਰਫ ਬਿਜਾਈ ਦੇ ਉੱਤੇ, ਕਿਉਂਕਿ ਬੀਜ ਜਿਹੜਾ ਹੈ ਨੇ ਇੰਨੇ ਮਹਿੰਗੇ ਨੇ, ਕਿਸਾਨ ਕੀ ਕਰਨ। ਤੁਹਾਡੇ ਸਾਹਮਣੇ ਹੈ ਨੇ ਕੁਝ ਤਸਵੀਰਾਂ ਤੇ ਘਰਾਂ ਦੇ ਘਰ ਪਿੰਡਾਂ ਦੇ ਪਿੰਡ ਜਿਹੜਾ ਹੈ ਨੇ ਡੁੱਬ ਗਏ ਨੇ। ਤੇ ਹੁਣ ਤੁਹਾਨੂੰ ਮੈਂ ਜਿਹੜਾ ਹੈ ਦਰਿਆ ਸਤਲੁਜ ਦਾ ਤਾਜ਼ਾ ਤਰੀਨ ਜਿਹੜਾ ਹੈ ਡਾਟਾ 23 ਅਗਸਤ 2023 ਸ਼ਾਮ 7 ਵਜੇ ਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ। ਹਰੀਕੇ ਹੈਡ ਤੇ ਜਿਹੜਾ ਹੈ 1,30,000 ਕਿਊਸਿਕ ਪਾਣੀ ਇਸ ਟਾਈਮ ਚੱਲ ਰਿਹਾ ਹੈ ਜੀ, ਤੇ ਹੈਡ ਗੰਡਾ ਸਿੰਘ ਤੇ 1,18,000 ਕਿਊਸਿਕ ਪਾਣੀ ਚੱਲ ਰਿਹਾ। ਇੱਥੇ ਥੋੜ੍ਹੀ ਜਿਹੀ ਪਾਣੀ ਦੀ ਕਮੀ ਆਈ ਹੈ। ਤੇ ਹੁਣ ਤੁਹਾਨੂੰ ਹੈਡ ਸਲਮਾਨ ਕੀ ਦਾ ਦੱਸੀਏ, ਤੇ ਹੈਡ ਸਲਮਾਨ ਕੀ ਦੇ ਉੱਤੇ 1,55,000 ਕਿਊਸਿਕ ਜਿਹੜਾ ਹੈ ਪਾਣੀ ਬਰਕਰਾਰ ਹੈ, ਪਿਛਲੇ 24 ਘੰਟਿਆਂ ਤੋਂ ਚੱਲ ਰਿਹਾ ਹੈਗਾ ਜੀ। ਤੇ ਹੁਣ ਤੁਹਾਨੂੰ ਹੈਡ ਇਸਲਾਮ ਦਾ ਦੱਸੀਏ, ਤੇ ਹੈਡ ਇਸਲਾਮ ਦੇ ਉੱਤੇ ਜਿਹੜਾ ਹੈ ਕਾਫੀ ਇਜ਼ਾਫਾ ਹੋਇਆ ਹੈ ਪਾਣੀ ਦੇ ਵਿੱਚ, ਔਰ ਆਉਣ ਵਾਲੇ 24 ਘੰਟਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਇਜ਼ਾਫਾ ਹੋਏਗਾ। ਹੈਡ ਇਸਲਾਮ ਦੇ ਉੱਤੇ ਜਿਹੜਾ ਹੈ ਜੀ 86,000 ਕਿਊਸਿਕ ਪਾਣੀ ਇਸ ਟਾਈਮ ਚੱਲ ਰਿਹਾ ਹੈ, ਤੇ ਆਉਣ ਵਾਲੇ 24 ਘੰਟਿਆਂ 'ਚ 1.5 ਲੱਖ ਕਿਊਸਿਕ ਦਾ ਰੇਲਾ ਜਿਹੜਾ ਹੈ ਗੁਜ਼ਰੇਗਾ। ਤੇ ਹੁਣ ਤੁਹਾਨੂੰ ਹੈਡ ਸੈਫਲ ਦਾ ਦੱਸੀਏ, ਤੇ ਹੈਡ ਸੈਫਲ ਦੇ ਉੱਤੇ ਜਿਹੜਾ ਪਾਣੀ ਹੈ ਜੀ ਉਹ 70,000 ਕਿਊਸਿਕ ਚੱਲ ਰਿਹਾ ਹੈ ਇਸ ਟਾਈਮ। ਜਿਸ ਤਰ੍ਹਾਂ ਕਿ ਹੈਡ ਇਸਲਾਮ ਦੇ ਨਾਲ ਨਾਲ ਬੈਠੇ ਲੋਕ ਜਿਹੜੇ ਦਰਿਆ ਦੇ ਬੈਲਟ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦਾ ਜਿਹੜਾ ਹੈ ਕਾਫੀ ਨੁਕਸਾਨ ਹੋ ਰਿਹਾ ਹੈ। ਔਰ ਅੱਗੇ ਜਿਹੜਾ ਹੈ ਹੈਡ ਸੈਫਲ ਫਤਿਹਪੁਰ ਬਸਤੀ ਸ਼ੈਤਾਨੀਆਂ ਚੱਕਰੀ ਸਿਆਲ ਕਾਦਰਪੁਰ ਚਿਮਨਾ ਕਿਰੋੜ ਪੱਕਾ, ਇਹਦੇ ਨਾਲ ਨਾਲ ਜਿਹੜੇ ਵੀ ਇਲਾਕੇ ਹੈ ਨੇ ਇਹਨਾਂ ਨੂੰ ਹਾਈ ਅਲਰਟ ਜਿਹੜਾ ਹੈ ਜਾਰੀ ਹੈ। ਆਉਣ ਵਾਲੇ 48 ਘੰਟਿਆਂ ਦੇ ਵਿੱਚ ਪਾਣੀ ਇਹਨਾਂ ਦੇ ਕੋਲ ਪਹੁੰਚੇਗਾ ਜੀ, ਔਰ ਪਾਣੀ ਜਿਹੜਾ ਹੈ ਤਬਾਹੀ ਮਚਾਉਂਦਾ ਆ ਰਿਹਾ। ਪਿੱਛੇ ਵੀ ਚਿਸ਼ਤੀਆਂ ਬਹਾਵਲ ਨਗਰ ਮਿੰਚਨਾਬਾਦ ਇਹਦੇ ਵਿੱਚ ਜਿਹੜਾ ਹੈ ਕਾਫੀ ਪਿੰਡ ਜਿਹੜੇ ਹੈ ਨੇ ਜੇਰੇ ਆ ਪਏ ਨੇ ਪਾਣੀ ਦੇ। ਤੇ ਹੁਣ ਜਿਹੜੀ ਤਬਾਹਕਾਰੀ ਹੈ ਜੀ ਉਹ ਹਾਸਲਪੁਰ ਜਮਾਲਪੁਰ ਤੇ ਹੈਡ ਸੈਫਲ ਨੂੰ ਸ਼ੁਰੂ ਹੈ ਜੀ, ਕਿਉਂਕਿ ਪਾਣੀ ਦਾ ਜਿਸ ਤਰ੍ਹਾਂ ਇਜ਼ਾਫਾ ਹੁੰਦਾ ਜਾ ਰਿਹਾ ਹੈਗਾ, ਇਸ ਤਰ੍ਹਾਂ ਫਿਰ ਜਿਹੜੇ ਬਸਤੀਆਂ ਹੈ ਨੇ ਪਿੰਡ ਹੈ ਨੇ ਹਿਫਾਜ਼ਤੀ ਬੰਨ ਹੈ ਨੇ ਉਹ ਟੁੱਟਦੇ ਜਾ ਰਹੇ ਨੇ, ਪਾਣੀ ਜਿਹੜਾ ਦਾਖਲ ਹੋ